सो करे विचार
नानक पावे पार, गुरमुख नानक पावे पार, गुरमुख होवे सो करे करे विचार, सो करे विचार, कर विचार, कर विचार, विकार पर हर गुरुमुख होवे गुरुमुख हसे गुरुमुख रोवे जो गुरुमुख करे एक लफज नो केंद्रित कर देता बस कदी गहराई नाल गुरमत सिखी पढ़िए तो पता लगता है कि केवल विचार ते खड़ा कर देता है। जे बोलना है तो कह दिता सगल बोलन के माए विचार। लोग तो कहते रहे कि कमानों निकलिया तीर मुंह निकलिया होया बोल वापस नहीं मुड़दा, बड़ा संभल के बोली। गुरु ने एक लफज विच बड़ा स्पष्ट कर दिता कि भलिया बोलत बोलत बड़े बेकारा भी है पर नाल बिन बोले क्या करे विचारा भी है। सगल बोलन के माहे विचार है। कदी मैं जदों देखना ते हैरान होना सिखी नू विचार दे तुरे ते केंद्रित कर देता है। श्री गुरु ग्रंथ साहिब की है विचार दा केंद्र, बल्कि इथों तक गुरु ने एक फैसला दे दिता। कह लगे सतगुरु नू सब को देखदा जेता जगत संसार मत समझे कि मैं गुरुद्वारे गया गोलक विच माया पाई गुरु ग्रंथ साहिब दे दुआले परिक्रमा कीतियां मत्था टेकिया बस मैं किथे गया सा जी गुरु दे दर्शन करन। गुरु कहन लगे नहीं सतगुरु नू सब को देखदा जेता जगत संसार पर एक विश्वास करी जिठे मुक्त ना होवे जिचर शब्द ना करे विचार। गल तां विचार दी और कदी ख्याल करियो विचार एक ऐसा साधन है जिंदे नाल जीवन दे भी संसार दे भी परमार्थ दे भी भेद खुलदे ने। जिथे मनुख विचारहीन हो जाएगा उथे ही ठेडी खाएगा। बहुत कुछ अज दे दुखान दा कारण विचारहीनता है।
मनुख विचार नालों टुट रहा है। जिन्नी कमी ना है गुण ते कमड़े विसार वास्ते भी तो विचार की लोड़ है। जिन्ना कमां नू त्यागना है उन्हां दी विचार कर, जिन्ना नू ग्रहण करना है उन्हां दी त्याग कर, उन्हां लई विचार कर। मैं हैरान होया जिस बाबा कबीर जी दे आखरी श्लोक तो अपना ए विस्तार चलिया है, बहुत भेत खुलदे ने। जो मैं उधर ध्यान दिता भी इन्ना ज्यादा समा क्यों लग रहा है, उन्दे नू विचारन तो बाद एक चीज सामने आई कि इस श्लोक दे तीन हिस्से ने, तीन हिस्से ने। अजे तो असी इको ही विचार रहे, चलो अगे संखेप करिए ताकि लंबा ना हो। पहला हिस्सा है जाओ जय ग्रह अधर्म कर, एक हिस्सा। ते दूजा हिस्सा है नहीं तो, इनका मतलब जिथे नहीं तो लफ्ज आ गया दूजा वक्रा हो गया, नहीं तो कर बैराग त्यागी हो जा, छड़ दे। बड़ी इनका मतलब छड़ना भी संबोधन कर रहे हैं, कर कर लफ्ज तो आ गया, इन मतलब हक दे दिता छड़ दे, पर नाल ये दस दिता जे छड़ेगा तो की परेशानियां होनगियां। ते तीजा हिस्सा फिर वखरा कर दिता, कहन लगे बैरागी बंधन करे, जे बैरागी होएगा जेड़ा कर बैराग आख रहे ने, फिर कहने ने जे बैरागी होएगा तो तेरे लिए होर शर्त पैदा हो। तीन हिस्से मैं हैरान होता, इन्हां तिन्हां नूं विचारना है वक् वक् क्यों ने, तीन चीजां ने। क्योंकि गुरु ने जीवन दियां जिथे तीन चीजां लिखियां ने उत्थे ये गल नाल समझाई है। उद्यम करें दिया जियो तो, उद्यम एक पहली चीज। ते उद्यम तो गुनाह ले भी करना पैंदा, जिहड़ा चोर चोरी करता है वह भी तो उद्यम नाल ही करता है। सारे सुते पे होंदे ने आराम दी नींद, ते ओ उठ के सारी सारी रात लोगों दी दीवारां टपदा, आखिर उद्यमी तो है ना। बल्कि गुरबाणी अंदर एक थां ते उद्यम दा बड़ा सोहना उदाहरण दिता है, कहन लगे देख मूसा चूहा सारी रात उद्यम करदा, जिस घर विच आ जाए सारी रात बाकी सौ जांदे ने वो नहीं सौंदा। करदा की है, उद्यम तो करदा है पर विचारहीन उद्यम करदा है। जो कागद के जैसे कागद के भार मूसा टूक गवावत, गुरबाणी है। हर पक्षों बहरा नूना केड़े खूबसूरत ढंग नाल गुरु ने समझाया, कहन लगे जिथे मैं कहा है ना उद्यम करेंदे जीव तू उथे उद्यम नू भी तो समझना, विचार उद्यम ते भी करनी, नहीं तो कितने चूहे वाला उद्यम ना हो, चोर वाला उद्यम ना हो, उद्यम तो भी करना है। गुरु ने बाणी में आख्या जैसे कागद के बाहर मूसा टूक गवावत, चूहा जिस घर विच आ जाए सारी रात तुहाडी लाइब्रेरी विच कितने कीमती किताबां दे एरिए विच चला जाए, सारी रात तुहाडियां कीमती किताबां टुकदा रहेगा, खड़खड़ हुंदी रहेगी, चूहा घर विच सौंदा नहीं। पर वो ये नहीं सोचता भी जिन्ना नूं टोक के गवा रहे हां
ਇਹ ਮਾਲਕ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਪਾਲ ਕੇ ਲਿਆਂਦੀਆਂ, ਕਿਸ ਕਿਸ ਦਾ ਜੀਵਨ ਇਹਨਾਂ ਕਿਤਾਬਾਂ ਦੇ ਇੱਕ ਇੱਕ ਪੱਤਰੇ 'ਤੇ ਇੱਕ ਇੱਕ ਪੇਜ 'ਤੇ ਛੁਪਿਆ ਹੋਇਆ ਹੈ। ਇਹਨੂੰ ਪੜ੍ਹ ਕੇ ਕਿਸੇ ਨੇ ਆਪਣਾ ਜੀਵਨ ਬਣਾਉਣਾ ਅਤੇ ਤੇਰੇ ਟੁੱਕਣ ਤੋਂ ਬਾਅਦ ਤੇਰੇ ਕੰਮ ਨਹੀਂ। ਕਾਗਦ ਕੇ ਬਾਹਰ ਜੈਸੇ ਮੂਸਾ ਟੂਕ ਗਵਾਵਤ ਕਾਮ ਨਹੀਂ ਗਵਾਰੀ। ਇਸ ਗਵਾਰ ਨੂੰ ਮੂਰਖ ਨੂੰ ਇਹ ਨਹੀਂ ਪਤਾ ਵੀ ਇਹ ਸਾਰੀ ਰਾਤ ਦਾ ਮੇਰਾ ਉੱਦਮ ਆਪਣੇ ਲਈ ਵੀ ਵਿਅਰਥ ਹੈ, ਕਿਸੇ ਦਾ ਵੀ ਨੁਕਸਾਨ ਹੈ। ਹੁਣ ਹੈ ਉੱਦਮ, ਇਹਦਾ ਮਤਲਬ ਉੱਦਮ ਲਈ ਵੀ ਵਿਚਾਰ ਦੀ ਲੋੜ ਹੈ। ਇੱਥੇ ਵੀ ਤਿੰਨ ਚੀਜ਼ਾਂ ਦਾ ਜ਼ਿਕਰ, ਮੈਂ ਹੈਰਾਨ ਹੋਇਆ, ਤਿੰਨ ਗੱਲਾਂ ਬਾਬਾ ਕਬੀਰ ਜੀ ਨੇ ਆਖ ਦਿੱਤੀਆਂ, ਤਿੰਨ ਗੱਲਾਂ ਗੁਰੂ ਕਹਿੰਦੇ, ਪਰ ਨਾਲ ਨਾਲ ਇੱਕ ਕਹਿੰਦਾ ਵਿਚਾਰ ਕਰ। ਕਹਿੰਦਾ ਨਹੀਂ, ਉੱਦਮ ਕਰਿੰਦਿਆਂ ਜੀਉ ਤੂੰ, ਫਿਰ ਵੇਖ ਵਿਚਾਰ ਕਰ ਕਿਹੜਾ ਉੱਦਮ ਕਰਨਾ, ਕਿਤੇ ਚੂਹੇ ਵਾਲਾ ਚੋਰ ਵਾਲਾ ਤਾਂ ਨਹੀਂ। ਅਤੇ ਅਗਲੇ ਪਾਸੇ ਦੂਜਾ ਲਫ਼ਜ਼ ਕਹਿਤਾ, ਕਮਾਉਂਦਿਆਂ ਸੁੱਖ ਪੁੰਜ, ਜੇ ਉੱਦਮ ਨਾਲ ਕਮਾਈ ਕਰੇਗਾ ਤਾਂ ਸੁੱਖ ਪਾਵੇਗਾ। ਉਸ ਕਮਾਈ ਵਿੱਚ ਜਿਹੜਾ ਆਦਮੀ ਕਮਾਈ ਨਹੀਂ ਕਰ ਸਕਦਾ ਉਹ ਸੁੱਖ ਢੂੰਡਦਾ, ਤਾਂ ਫਿਰ ਇਉਂ ਹੀ ਹੈ ਵੀ ਜਬੇਖ ਮੰਗੇ ਅੰਮ੍ਰਿਤ। ਉਹ ਇਉਂ ਹੀ ਹੈ ਜਿਵੇਂ ਕਿਸਾਨ ਲੋੜੇ ਦਾਖ ਬਜੋਰੀਆਂ, ਕਿੱਕਰ ਬੀਜੇ ਜੱਟ। ਇਸ ਲਈ ਇੱਕ ਖਿਆਲ ਕਰੀਂ, ਉੱਦਮ ਕਰਕੇ ਕਮਾਈ ਕਰ, ਕਮਾਉਂਦਿਆਂ ਸੁੱਖ ਪੁੰਜ ਲਓ। ਹੁਣ ਬਾਬਾ ਕਬੀਰ ਜੀ ਦੇ ਜਿਹੜਾ ਦੂਜਾ ਲਫ਼ਜ਼ ਹੈ ਨਾ, ਜੋ ਗ੍ਰਹਿ ਤਾਂ ਧਰਮ ਘਰ ਤੋਂ ਅੱਗੇ ਵਧੀਏ, ਇੰਨੇ ਵੀ ਗੁਜ਼ਰ ਗਏ ਨੇ, ਹੁਣ ਅੱਗੇ ਵਧੀਏ ਦੂਜੇ ਵਿੱਚ, ਉਹ ਹੈ ਕਮਾਉਂਦਿਆਂ ਸੁੱਖ ਪੁੰਜ। ਕਿਰਤੀ ਦੇ ਘਰ ਅੰਦਰ ਸੁੱਖ ਨੇ, ਗ੍ਰਹਿ ਕਿਉਂ ਸਭ ਤੋਂ ਜ਼ਿਆਦਾ ਪ੍ਰਵਾਨ ਕੀਤਾ ਹੈ। ਭਾਈ ਗੁਰਦਾਸ ਜੀ ਨੇ ਵੀ ਆਪਣੀ ਰਚਨਾ ਤੋਂ ਇਹ ਗੱਲ ਆਖ ਦਿੱਤੀ ਕਿ ਗਿਆਨਨ ਮੈਂ ਗਿਆਨ ਔਰ ਧਿਆਨਨ ਮੈਂ ਧਿਆਨ ਕਛ। ਇਸੇ ਤਰ੍ਹਾਂ ਕਹਿਣ ਲੱਗੇ, ਸਰਬ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਗ੍ਰਹਿ ਨੂੰ ਚੰਗਾ ਕਿਉਂ ਆਖਿਆ? ਕਹਿਣ ਲੱਗੇ ਉਹ ਕਮਾਈ ਕਰਦਾ, ਉੱਦਮ ਕਰਦਾ, ਕਮਾਈ ਕਰਦਾ, ਉਹਨੂੰ ਉੱਦਮ ਕਰਨਾ ਹੀ ਪੈਂਦਾ। ਇੱਥੇ ਇਸ ਮੁਲਕਾਂ 'ਚ ਤਾਂ ਅਸੀਂ ਰੋਜ਼ ਆਪਣੇ ਜੀਵਨ ਨਾਲ ਹੰਢਾਉਂਦੇ ਦੇਖਦੇ ਹਾਂ ਲੋਕ, ਕਮਾਉਂਦੇ ਹਾਂ ਸੁੱਖ ਪੁੰਜ। ਜਿੰਨੇ ਸੁੱਖ ਇਸ ਮੁਲਕ ਵਿੱਚ ਹਨ ਉਹ ਆਖਰ ਕਮਾਈ ਵਾਲੇ ਵਾਲੇ ਵਾਸਤੇ ਹੀ ਨੇ ਨਾ। ਉੱਦਮ ਅਤੇ ਕਮਾਈ ਦੋ ਚੀਜ਼ਾਂ ਆ ਗਈਆਂ, ਕਮਾਉਂਦੇ ਹਾਂ ਸੁੱਖ ਪੁੰਜ। ਕਹਿਣ ਲੱਗੇ ਇੱਧਰ ਬਾਬਾ ਕਬੀਰ ਜੀ ਨੇ ਵੀ ਇਹ ਗੱਲ ਕਹਿ ਦਿੱਤੀ, ਜੋ ਗ੍ਰਹਿ ਤਾਂ ਧਰਮ ਕਰ, ਨਹੀਂ ਤਾਂ ਕਰ ਬੈਰਾਗ। ਲੈ, ਕੰਮ ਨਹੀਂ ਕਰਨਾ ਚਾਹੁੰਦਾ, ਉੱਦਮ ਨਹੀਂ ਕਰਨਾ ਚਾਹੁੰਦਾ, ਤੇਰੇ ਵਿੱਚ ਉੱਦਮ ਨਹੀਂ। ਜੇ ਤੂੰ ਕਰਮ ਨਹੀਂ ਕਰ ਸਕਦਾ, ਬੈਰਾਗੀ ਹੋ ਗਿਆ, ਤਾਂ ਇੱਕ ਖਿਆਲ ਕਰੀ, ਲਫ਼ਜ਼ ਕਮਾਉਂਦਿਆਂ ਸੁੱਖ ਪੁੰਜ ਹੈ। ਫਿਰ ਜੰਗਲਾਂ ਵਿੱਚ ਜਾ ਕੇ ਕੀ ਹੋਏਗਾ? ਹਰ ਗੱਲ ਤਾਂ ਗੁਰਜੋਬ ਬਾਣੀ ਵਿੱਚ, ਗ੍ਰਹਿ ਤਜ ਬਣ ਖੰਡ ਜਾਈਏ, ਘਰ ਛੱਡ ਦਿੱਤਾ, ਕੰਮ ਨਹੀਂ ਕਰ ਸਕਦਾ, ਵੈਰਾਗੀ ਹੋ ਗਿਆ, ਧਰਮ ਵਿੱਚ ਨਿਯਮਾਂ ਵਿੱਚ ਨਹੀਂ ਰਹਿ ਸਕਦਾ, ਵੈਰਾਗੀ ਹੋ ਗਿਆ। ਅਤੇ ਉੱਥੇ ਜਾ ਕੇ ਕੀ ਹੋਇਆ? ਗ੍ਰਹਿ ਤਜ ਬਣ ਖੰਡ ਜਾਈਏ, ਉੱਥੇ ਕਿਸੇ ਨੇ ਪਰੌਂਠੇ ਪਕਾ ਕੇ ਨਹੀਂ ਦੇਣੇ, ਉੱਥੇ ਕੋਈ ਰੈਸਟੋਰੈਂਟ ਨਹੀਂ ਖੁੱਲ੍ਹੇ ਹੋਏ ਜਿੱਥੇ ਜਾ ਕੇ ਤੂੰ ਆਪਣੀ ਮਰਜ਼ੀ ਦਾ ਖਾਣਾ ਖਾ ਲਏਗਾ, ਸੁੱਖ ਤਾਂ ਤਿਆਗਣੇ ਪੈਣਗੇ। ਉਹ ਜਿਹੜਾ ਕਮਾਉਂਦੇ ਆ ਸੁੱਖ ਪੁੰਚ ਵਾਲੀ ਗੱਲ ਆ, ਇੱਥੇ ਆ ਕੇ ਖਤਮ ਹੋ ਜਾਣੀ, ਉੱਥੇ ਹੋਏਗਾ ਕੀ? ਗ੍ਰਹਿ ਤਜ ਬਣ ਖੰਡ ਜਾਈਏ, ਚੁਣ ਖਾਈਏ ਕੰਧਾ, ਕੰਧ ਮੂਲ ਚੁਣ ਕੇ ਖਾਣਾ ਪਏਗਾ, ਜਦੋਂ ਭੁੱਖ ਲੱਗੇਗੀ ਰੋਟੀ ਨਹੀਂ ਮਿਲਣੀ। ਜਦੋਂ ਤਨ ਨਗਨ ਹੋਏਗਾ ਕੱਪੜਾ ਨਹੀਂ ਮਿਲਣਾ, ਉਹ ਤਾਂ ਕਮਾਉਂਦਿਆਂ ਸੁੱਖ ਪੁੰਜ ਹੈ, ਉੱਥੇ ਨਹੀਂ ਮਿਲਣਾ। ਲੈ, ਨਹੀਂ ਕੰਮ ਕਰ ਸਕਦਾ ਤਾਂ ਕਰ ਵੈਰਾਗ, ਉਸ ਵੈਰਾਗੀ ਲਈ ਗੁਰੂ ਦੇ ਫੈਸਲੇ ਸੁਣ ਲੈ। ਗੁਰੂ ਕਹਿੰਦਾ ਫਿਰ ਕੀ ਹੋਏਗਾ?
चुन खाइए कंधा मैं नहीं भुखा रहना मैं अन्न नहीं खाता जी मैं कंध मूल खाना मैं तन ते कपड़ा नहीं पाँगा जी मैं नगन रहना और नागे साधु क्यों बड़े ने ये नहीं कि उन्होंने दिल करता है नगर उन्होंने पता है जो जंगलों रहना है तो मैनू किसी ने सूट से आके नहीं लिया के देने चुनखाइए कहता अजीब गल है गुरु ने बाणी इस गल नू मुखातब करके आख दिता कहन लगे अन्न ना खाया जंगलों में रहा उत्थे मिलना ही नहीं अन्न ना खाया साध गवाया तेरा जे रस कस जिहड़े कमाउंदे आ सुख पुंच विच सन वह भी खत्म हो गए अन्न ना खाया साध गवाया बहुत दुख पाया दूजा बहाया बस्तर ना पहरे मिलने ही नहीं आपे नगर रवेंगा जा खल पाएंगा कहने लगे बस्तर ना पहरे एनस कहरे उत्थे कोई रिश्तेदार मित्र दोस्त संबंधी तेरे नाल विचार करने वास्ते वह है नहीं चुप ही रवेंगा इसलिए फिर बोन बगूता ये सारा कुछ घर बार गृहस्थी छड़न नाल तेरे को चला गया ते गृहस्थी क्यों छड़िया क्योंकि तू कर्म नहीं करना चाहता मसला मैं हैरान होया बाबा कबीर जी दे एक श्लोक दे अगे तीन हिस्से बन गए है हुण तेरे कोल परिवार कोई नहीं तेरी संसार नाल सांझ कोई नहीं तेनू पता ही नहीं गुआढ़ी नाल की हो रहा पड़ोसी नाल की हो रहा मैं कोई देखता नहीं सुनता नहीं करता नहीं किसी नाल हमदर्दी नहीं फिर चुप ही रहेगा उन्हूं तू मोन भी गुत्ता कहता भी मैं मोन मोनी रहना तू हर एक चीज नूं धर्म का नाम दे दिता जिहड़ा अन्न ना खाया नूं तू धर्म का नाम दे दिता भी जिहड़े अन्न नहीं छकते जी वह दुधा धारी ने वो कंध मूल खाते ने बड़े धर्मी ने जेडे बस्तर नहीं पाते वो नंगे साधु ने मैं हैरान हूं अजे तक असी आप कई बार फेसबुक से वेखते हो जो कोई मेला हों कुंभ का उदो नंगे साधु जंगलों चों आते हैं तो मैं हैरान हूं जे घर में कोई नगन हो उस तो परहेज करने ਉਹ ਨਾਗੇ ਸਾਧੂ ਜਦੋਂ ਆਉਂਦੇ ਨੇ ਤੇ ਉਹ ਨਗਨ ਖੜੇ ਹੁੰਦੇ ਨੇ ਬੀਬੀਆਂ ਮਾਵਾਂ ਭੈਣਾਂ ਧੀਆਂ ਤੇ ਲੋਕ ਉਹਨਾਂ ਨੂੰ ਮੱਥੇ ਟੇਕ ਰਹੇ ਹੁੰਦੇ ਨੇ ਕਿਉਂਕਿ ਕਿਉਂ ਹੁੰਦਾ ਇਹ ਸਭ ਕੁਛ ਕਿਉਂਕਿ ਨਾਮ ਧਰਮ ਦਿੱਤਾ ਗਿਆ ਧਰਮ ਇੱਕ ਐਸਾ ਪਰਦਾ ਓੜ ਲਿਆ ਗਿਆ ਜਿਹਦੇ ਓਹਲੇ ਹਰ ਗੁਨਾਹ ਛੁਪ ਜਾਂਦਾ ਹੈ ਮਸਲਾ ਤਾਂ ਇਹ ਅੱਜ ਦਾ ਦੁਖਾਂਤ ਕੀ ਹੈ ਧਰਮ ਸੀ ਅੱਖਾਂ ਖੋਲਣ ਲਈ ਧਰਮ ਸੀ ਗਿਆਨ ਦਾ ਨਿਸ਼ਾਨੀ ਗੁਰੂ ਨੇ ਕਿਉਂ ਕਹਿ ਦਿੱਤਾ ਜਾਂ ਗਿਆਨ ਤੈਂ ਧਰਮ ਹੈ ਅੱਖਾਂ ਖੁੱਲਦਾ ਅੱਖਾਂ ਖੁੱਲਦੀਆਂ ਨੇ ਗਿਆਨ ਨਾਲ ਧਰਮ ਸੀ ਗਿਆਨ ਦਾ ਮਨਸਵਾ ਪਰ ਧਰਮ ਨਾਮ ਥੱਲੇ ਅੱਖਾਂ ਬੰਦ ਹੋ ਗਈਆਂ ਉਹਨਾਂ ਨੂੰ ਨਗਨ ਨਹੀਂ ਦਿਸਦਾ ਘਰ ਵਿੱਚ ਉਹੀ ਨਗਨ ਹੋਵੇ ਤਾਂ ਬਰਦਾਸ਼ਤ ਨਹੀਂ ਕਰਦੇ ਇਹਦਾ ਮਤਲਬ ਧਰਮ ਦੀ ਨਜਾਇਜ਼ ਵਰਤੋਂ ਸ਼ੁਰੂ ਹੋ ਗਈ ਅਤੇ ਗੁਰੂ ਨੇ ਕਹਿ ਦਿੱਤਾ ਕਹਿਣ ਲੱਗੇ ਨੇ ਅੰਨ ਨਾ ਖਾਇਆ ਸੀ ਮੈਨੂੰ ਪ੍ਰਵਾਨ ਨਹੀਂ ਮੈਂ ਤਾਂ ਤੈਨੂੰ ਸਮਝਾਉਣਾ ਚਾਹੁੰਦਾ ਅੰਨ ਨਾ ਖਾਇਆ ਸਾਧ ਗਵਾਇਆ ਬਹੁਤ ਦੁੱਖ ਪਾਇਆ ਦੂਜਾ ਵਹਾਇਆ ਬਸਤਰ ਨਾ ਪਹਿਰੇ ਐਨਸ ਕਹਿਰੇ ਮੌਨ ਵਿਗੁਪਤਾ ਕਿਉਂ ਜਾਗੇ ਗੁਰਬਿਨ ਸੁੱਕਾ ਕਿਉਂਕਿ ਗੁਰੂ ਕੋਲੋਂ ਪੁੱਛਦਾ ਗੁਰੂ ਬਿਨਾਂ ਤੂੰ ਸੌ ਗਿਆ ਹੈ ਵਿਚਾਰਹੀਨ ਹੋ ਗਿਆ ਹੈ ਜੇ ਗੁਰੂ ਕੋਲੋਂ ਪੁੱਛਦਾ ਤਾਂ ਗੁਰੂ ਤੈਨੂੰ ਸਮਝਾਉਂਦਾ ਵੀ ਇਹਨਾਂ ਚੀਜ਼ਾਂ ਨਾਲ ਧਰਮ ਨਹੀਂ ਹੁੰਦਾ ਦੇਖੋ ਗੁਰੂ ਸਮਝਾ ਰਿਹਾ ਹੈ ਕਹਿੰਦਾ ਇਹਨਾਂ ਚੀਜ਼ਾਂ ਨਾਲ ਧਰਮ ਨਹੀਂ ਹੁੰਦਾ ਮੌਨ ਵਿਗੁਪਤਾ ਜਿਹੜਾ ਭਾਈ ਗੁਰਦਾਸ ਜੀ ਨੇ ਵੀ ਬਾਣੀ ਅੰਦਰ ਕਹਿ ਦਿੱਤਾ ਆਪਣੀ ਰਸਨਾ ਤੋਂ ਕਹਿ ਦਿੱਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਵੀ ਵਾਰ ਵਾਰ ਇਸ ਗੱਲ ਨੂੰ ਦੁਹਰਾ ਦਿੱਤਾ ਗਿਆ ਹੈ ਰਸਨਾ ਤੋਂ ਆਖੇ ਕਹਿਣ ਲੱਗੇ ਜੇ ਪਾਈਏ ਚੁੱਪ ਕੀਤੇ ਹਾਂ ਪਸ਼ੂਆਂ ਜੜ ਹਾਸੀ ਨੰਗੇ ਰਹੇ ਜੇ ਮਿਲੇ
ਵਣ ਮਿਰਗ ਉਦਾਸੀ, ਉਹਨਾਂ ਨੂੰ ਕਿਹੜਾ ਕੱਪੜੇ ਤੂੰ ਸਵਾ ਕੇ, ਫਿਰ ਜੰਗਲਾਂ ਦੇ ਜਾਨਵਰ ਜਿਹੜੇ ਨੇ ਉਹਦੇ ਵਰਗਾ ਇੱਕ ਤੂੰ ਜਾਨਵਰ ਬਣ ਗਿਆ। ਸਤਿਗੁਰੂ ਨੇ ਬਾਣੀ ਵਿੱਚ ਭਾਈ ਗੁਰਦਾਸ ਨੇ ਆਪਣੀ ਰਸਨਤੀ ਮੈਂ ਆਖਿਆ, ਕਹਿਣ ਲੱਗੇ ਨੰਗੇ ਰਹੇ ਹਾਂ ਜੇ ਮਿਲੇ ਵਣ ਮਿਰਗ ਉਦਾਸੀ, ਜੇ ਪਾਈਏ ਚੁੱਪ ਕੀਤੇ ਹਾਂ ਪਸ਼ੂਆਂ ਜੜ ਹਾਸੀ, ਪਸ਼ੂ ਜਿਹੜੇ ਨੇ ਉਹਨਾਂ ਕਿਹੜੀਆਂ ਜਾ ਕੇ ਲੈਕਚਰ ਕਰਨੇ ਨੇ, ਉਹ ਵੀ ਤਾਂ ਚੁੱਪ ਹੀ ਰਹਿੰਦੇ ਨੇ। ਜੇ ਚੁੱਪ ਕਰਨ ਨਾਲ ਹੀ ਰੱਬ ਮਿਲਦਾ ਹੋਵੇ, ਜੇ ਇਸੇ ਤਰ੍ਹਾਂ ਹੀ ਧਰਮ ਹੋਵੇ, ਤਾਂ ਗੁਰੂ ਧਰਮ ਸਮਝਾ ਰਿਹਾ ਕਹਿੰਦਾ ਵਿਚਾਰ ਕਰ। ਉਹ ਹੈ ਉਦਮ ਕਰਿੰਦਿਆਂ ਜੀਉ ਤੂੰ, ਕਮਾਉਂਦਿਆਂ ਸੁੱਖ ਪੁੰਜ। ਪਹਿਲੀ ਗੱਲ ਉਦਮ ਕਰ, ਦੂਜਾ ਇਹ ਕਿ ਉਦਮ ਕਰਕੇ ਜਿਹੜਾ ਕਰਮ ਕਰਨਾ ਉਹਦੀ ਵਿਚਾਰ ਕਰ, ਕੀ ਕਰਨਾ ਅਤੇ ਕੀ ਨਹੀਂ ਕਰਨਾ। ਕਿਤੇ ਧਰਮ ਦੇ ਨਾਂ ਥੋੜ੍ਹਾ ਅੱਜ ਸਾਡੇ ਸਾਹਮਣੇ ਦੁਖਾਂਤ ਕੀ, ਭਾਵੇਂ ਅੱਜ ਕੱਲ੍ਹ ਕੁਰਸੀਆਂ ਅਤੇ ਟੇਬਲਾਂ ਦਾ ਝਗੜਾ ਚੱਲਿਆ ਹੋਇਆ ਵੀ ਗੁਰਦੁਆਰਿਆਂ ਵਿੱਚੋਂ ਚੁੱਕ ਦਿਓ, ਇਹ ਵੀ ਵਿਚਾਰਹੀਨਤਾ ਦੀ ਦਾ ਕਲੇਸ਼ ਹੈ। ਜਦੋਂ ਆਪਣਾ ਅਸਥਾਨ ਪਹਿਲੀ ਚੱਲੀ ਸੀ ਉਦੋਂ ਕਈ ਕਹਿਣ ਜੀ ਇਹਨਾਂ ਨੇ ਤਾਂ ਬੇਸਮੈਂਟ ਵਿੱਚ ਕਿਉਂ ਸੱਸ, ਆਖਿਆ ਹੈਰਾਨ ਕੀ। ਉਦੋਂ ਫਿਰ ਮੈਂ ਉਹਨਾਂ ਦਿਨਾਂ ਅੰਦਰ ਅਰਜ਼ ਕੀਤੀ, ਦਿਖਾਈਆਂ ਲਿਆ ਕੇ ਫੋਟੋਆਂ ਵੀ ਦਰਬਾਰ ਸਾਹਿਬ ਜਿੱਥੇ ਅਖੰਡ ਪਾਠ ਆਰੰਭ ਹੈ ਪ੍ਰਕਰਮਾ ਵਿੱਚ, ਉਹਦੇ ਉੱਪਰ ਰਿਹਾਇਸ਼ ਦੇ ਕੁਆਟਰ ਬਣੇ ਹੋਏ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮੇਨ ਅਸਥਾਨ 'ਤੇ ਅੱਜ ਕੱਲ੍ਹ ਚੱਲ ਰਿਹਾ ਹੈ ਸੰਘਰਸ਼ ਚੱਲ ਰਿਹਾ। ਇੱਕ ਅਜੀਬ ਕਿਸਮ ਦਾ ਇਖਤਲਾਫ ਪੈਦਾ ਕੌਮ ਵਿੱਚ ਪੈਦਾ ਕੀਤਾ ਅਤੇ ਹੋ ਪੈਦਾ ਹੋ ਗਿਆ ਜਿਹੜਾ ਨਹੀਂ ਸੀ ਚਾਹੀਦਾ। ਮੈਂ ਕਿਹਾ ਕਿਹੜੀ ਅਜੀਬ ਗੱਲ ਹੈ, ਜਿਹੜੇ ਅੱਜ ਕੱਲ੍ਹ ਮਲਟੀ ਸਟੋਰੀ ਬਿਲਡਿੰਗਾਂ ਬਣ ਗਈਆਂ ਨੇ, ਪਤਾ ਨਹੀਂ ਸਿੰਘ ਕਿਹੜੇ ਫਲੋਰ 'ਤੇ ਰਹਿੰਦਾ, ਉਹਦੇ ਉੱਪਰ ਕਿੰਨੇ ਫਲੋਰ ਨੇ, ਉਹਦੇ 'ਤੇ ਕਿੰਨੇ ਪਰਿਵਾਰ ਰਹਿੰਦੇ ਨੇ, ਤਾਂ ਕਿ ਉਹ ਸਿੱਖ ਆਪਣੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਰੱਖ ਸਕਦਾ। ਆਪਣੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਸੇ ਵਕਤ ਨਹੀਂ ਕਰ ਸਕਦਾ। ਅਤੇ ਨਾਲ ਮੈਂ ਅਰਜ਼ ਕਰਾਂ, ਬਾਣੀ ਤਾਂ ਆਪਣੇ ਆਪ ਵਿੱਚ ਗੁਰੂ ਹੈ, ਜੇ ਜ਼ਬਾਨੀ ਵੀ ਉਹਦੇ ਅੰਦਰ ਜਪਜੀ ਸਾਹਿਬ ਹੈ ਤਾਂ ਮੈਂ ਕਹਿਣਾ ਉਹ ਜਪਜੀ ਸਾਹਿਬ ਦਾ ਪਾਠ ਕਿਵੇਂ ਕਰੇ, ਕਿਉਂਕਿ ਉੱਪਰ ਤਾਂ ਕੋਈ ਹੋਰ ਹੈ, ਕਿੰਨੀ ਪ੍ਰੋਬਲਮ ਖੜੀ ਹੋ ਜਾਏਗੀ। ਇਹ ਸਾਰੀ ਪ੍ਰੋਬਲਮ ਕਿਉਂ ਹੈ, ਵਿਚਾਰਹੀਨਤਾ ਨਾਲ। ਸਤਿਗੁਰੂ ਨੇ ਐਵੇਂ ਨਹੀਂ ਆਖਿਆ, ਟਿੱਠਾ ਮੁਕਤ ਨਾ ਹੋਵੇ, ਜਿੱਚਰ ਸ਼ਬਦ ਨਾ ਕਰੇ ਵਿਚਾਰ, ਗੱਲ ਵਿਚਾਰਹੀਨਤਾ ਦੀ ਹੈ। ਅਤੇ ਸਤਿਗੁਰੂ ਨੇ ਇਹੋ ਗੱਲ ਆਖੀ, ਕਹਿਣ ਲੱਗੇ ਪਹਿਲੀ ਗੱਲ ਤਾਂ ਹੈ ਉੱਦਮ ਕਰ, ਅਤੇ ਦੂਜੀ ਗੱਲ ਇਹ ਹੈ ਕਿ ਉੱਦਮ ਕਰਕੇ ਕਰਨਾ ਕੀ ਹੈ, ਉਹ ਕਰਮ ਦੀ ਵਿਚਾਰ ਕਰ। ਸਤਿਗੁਰੂ ਨੇ ਬਾਣੀ ਵਿੱਚ ਰੱਬ ਵੀ ਕਰਦਾ ਹੈ, ਕਰਮੀ ਕਰਮੀ ਹੋਏ ਵਿਚਾਰ, ਗੁਰਬਾਣੀ ਅਸੀਂ ਪੜ੍ਹਦੇ ਹਾਂ, ਕਰਮਾਂ ਦੀ ਤਾਂ ਵਿਚਾਰ ਬੈਠਾ ਸਤਿਗੁਰੂ ਕਰਦਾ, ਕਰਮਾਂ ਦੀ ਵਿਚਾਰ ਬੈਠਾ ਮੇਰਾ ਵਾਹਿਗੁਰੂ ਅਕਾਲ ਪੁਰਖ ਕਰਦਾ। ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਮੈਂ ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ, ਕਿਉਂਕਿ ਹਰ ਗੱਲ ਨਾਲ ਵਿਚਾਰ ਜੋੜੀਏ, ਜਿੱਥੇ ਧਰਮ ਦੀ ਵਿਚਾਰ ਨਾ ਹੋਈ ਉੱਥੇ ਸੱਚਾ ਧਰਮ ਨਹੀਂ ਪਛਾੜਿਆ ਜਾਣਾ, ਜਿੱਥੇ ਕਰਮ ਦੀ ਵਿਚਾਰ ਨਾ ਹੋਈ ਉੱਥੇ ਵਿਕਰਮ ਸੁਕਰਮ ਅਤੇ ਭਰਮ ਦਾ ਅੰਤਰ ਨਹੀਂ ਪਛਾਣਿਆ ਜਾਣਾ। ਈਵਨ ਜੀਵਨ ਅੰਦਰ ਹਰ ਇੱਕ ਚੀਜ਼ ਆਮ ਜੀਵਨ ਵਿੱਚ ਵੀ ਦੇਖੀਏ ਤਾਂ ਵਿਚਾਰ ਮੰਗਦੀ ਹੈ, ਵਿਚਾਰ ਹੈ ਚੇਤਨਤਾ, ਵਿਚਾਰ ਹੈ ਸੋਚ। ਇਸੇ ਲਈ ਸਤਿਗੁਰੂ ਨੇ ਕਹਿ ਦਿੱਤਾ ਦੂਜੀ ਚੀਜ਼ ਹੈ ਕਮਾਉਂਦਿਆਂ ਸੁੱਖ ਪੁੰਜ। ਲੈ ਕਮਾਵੀ ਕਰਨੀ ਤਾਂ ਸੁੱਖ ਪੁੰਜ, ਅਤੇ ਫਿਰ ਤੀਜੀ ਵਾਰ ਤੀਜੀ ਥਾਂ 'ਤੇ ਆਖਿਆ ਹੁਣ ਧਿਆਨਦਿਆਂ ਤੂੰ ਪ੍ਰਭੂ ਮਿਲ, ਕਿਤੇ ਐਸਾ ਨਾ ਹੋਵੇ ਉੱਦਮ ਤੂੰ ਆਪਣਾ ਸਮਝ ਲੈ। ਜੀਵਨ ਜਿਹਦੇ 'ਚ ਤੈਨੂੰ ਉੱਦਮ ਮਿਲਿਆ ਉਹ ਸ਼ਕਤੀ ਕਿਹਨੇ ਦਿੱਤੀ ਹੈ, ਇਸ ਲਈ ਉੱਦਮ ਨੂੰ ਵੀ ਆਪਣਾ ਨਹੀਂ ਸਮਝਣਾ, ਕਰਨਾ ਹੈ। ਪਰ ਇਹ ਹੰਕਾਰ ਇਹ ਹੋ ਨਾ ਹੋਵੇ ਕਿ ਉੱਦਮ ਮੈਂ ਕਰਨਾ,
ਇੱਕ ਵਾਰ ਕੀਤੀ ਸੀ ਕਿ ਮਨੁੱਖ ਜਿਹੜਾ ਜਿਹੜਾ ਹੰਕਾਰ ਵਿੱਚ ਆਉਂਦਾ ਹੈ ਉਹ ਤਾਂ ਸਵੇਰੇ ਤੜਕੇ ਉੱਦਮ ਨਾਲ ਉੱਠੇ ਤਾਂ ਫਿਰ ਗੁਆਂਢੀ ਦੀ ਇੱਕ ਵਾਰੀ ਵੇਖਦਾ ਵੀ ਉਹ ਤਾਂ ਅਜੇ ਉੱਠਿਆ ਨਹੀਂ, ਮੈਂ ਉੱਠ ਉੱਥੇ ਮੈਂ ਜ਼ਿਆਦਾ ਮਹਾਨ ਸਿੱਖਾਂ। ਅਤੇ ਗੁਰੂ ਨੇ ਬਾਣੀ ਅੰਦਰ ਵਾਰ ਵਾਰ ਇੱਕੋ ਗੱਲ ਕਿਉਂ ਸਮਝਾਈ ਕਿ ਹੇ ਮਨ ਮਨ ਤੂੰ ਮਤ ਮਾਨ ਕਰੇ ਜੇ ਹਾਂ ਕਿਛ ਜਾਣਨ ਦਾ। ਜਾਣਨਾ ਤਾਂ ਵਿਚਾਰ ਨਾਲ ਹੈ, ਪਰ ਵਿਚਾਰ ਕਰਕੇ ਇਹ ਨਾ ਸਮਝੀ ਕਿ ਮੇਰੀ ਵਿਚਾਰ ਹੀ ਮਹਾਨ ਹੈ। ਹਾਂ, ਪਿਛਲੇ ਦਿਨਾਂ ਵਿੱਚ ਫੇਸਬੁੱਕ 'ਤੇ ਹੀ ਇੱਕ ਕਿਸੇ ਵੀਰ ਨੇ ਪੋਸਟ ਪਾਈ, ਮੈਂ ਹੈਰਾਨ ਹੋਇਆ, ਵਿਚਾਰਹੀਨਤਾ ਨਾਲ ਚੀਜ਼ਾਂ ਚੱਲ ਰਹੀਆਂ ਨੇ। ਉਹ ਵਾਰ ਵਾਰ ਇੱਕ ਗੱਲ ਕਹਿ ਰਿਹਾ ਸੀ ਜੀ, ਇੱਕ ਗੱਲ ਸਪਸ਼ਟ ਕਰੋ ਕਿ ਨਾਮਦੇਵ ਨੇ ਮਰੀ ਹੋਈ ਗਊ ਨੂੰ ਜ਼ਿੰਦਾ ਕੀਤਾ ਕਿ ਨਹੀਂ ਕੀਤਾ, ਕਿਉਂਕਿ ਗੁਰਬਾਣੀ ਆਖ ਰਹੀ ਹੈ ਮਰੀ ਹੋਈ ਗਊ ਨੂੰ ਜ਼ਿੰਦਾ ਕੀਤਾ ਹੈ, ਕੀਤਾ ਕਿ ਨਹੀਂ ਕੀਤਾ। ਜੇ ਕੀਤਾ ਤਾਂ ਰੱਬੀ ਹੁਕ ਸ਼ਕਤੀ ਉਹਨੇ ਆਪਣੇ ਹੱਥ ਲਈ। ਮੈਂ ਵੀ ਹੈਰਾਨ ਹੋਇਆ, ਵਾਰ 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 ਇਹ ਪੋਸਟ ਪਾਈ ਜਾ ਰਹੀ, ਅਤੇ ਮੈਂ ਹੈਰਾਨ ਹੋਇਆ ਉਹ ਵੀਰ ਵਿਚਾਰ ਨਹੀਂ ਕਰ ਰਿਹਾ ਸ਼ਬਦ ਦੀ, ਵਿਚਾਰ ਨਹੀਂ ਕਰ ਰਿਹਾ ਸ਼ਬਦ ਦੀ। ਔਰ ਸ਼ਬਦ ਵਿੱਚ ਆਪਣੇ ਆਪ ਵਿੱਚ ਜਵਾਬ ਹੈ। ਸੁਲਤਾਨ ਪੁੱਛੇ ਸੁਣਵੇ ਨਾਮਾ, ਦੇਖੋ ਆਰਾਮ ਤੁਹਾਰੇ ਕਾਮਾ, ਮੈਂ ਤੇਰੇ ਰਾਮ ਦੇ ਕੰਮ ਵੇਖਣਾ ਚਾਹੁੰਦਾ। ਨਾਮਾ ਸੁਲਤਾਨ ਨੇ ਬੰਧ ਲਾ, ਦੇਖੋ ਤੇਰਾ ਹਰ ਬੀਛਲਾ, ਮੈਂ ਤੇਰੇ ਰੱਬ ਦੀ ਸ਼ਕਤੀ ਦੇਖਣਾ ਚਾਹੁੰਦਾ। ਦੇਖੋ ਤੇਰਾ ਹਰ ਬੀਛਲਾ, ਬਿਸਮਲ ਗਊ ਦਿਓ ਜਵਾਏ, ਕੰਮ ਰਾਮ ਦਾ। ਜੇ ਤੂੰ ਤੇਰੇ ਹੱਥ ਰਾਮ ਦੀ ਸ਼ਕਤੀ ਹੈ, ਜੇ ਤੂੰ ਰਾਮ ਕੋਲੋਂ ਕੁਝ ਕਰਾ ਸਕਣਾ ਤਾਂ ਬਿਸਮਲ ਗਊ ਦਿਓ ਜਵਾਏ। ਔਰ ਅਜੀਬ ਗੱਲ ਹੈ, ਇਸ ਦਾ ਜਵਾਬ ਕਿੱਡਾ ਖੂਬਸੂਰਤ ਹੈ ਨਾਮ ਦੇ ਵੱਲੋਂ, ਕਹਿੰਦਾ ਬਾਦਸ਼ਾਹ ਐਸੀ ਕਿਉਂ ਹੋਏ। ਆਹ ਨਾਲ ਨਹੀਂ ਪੜ੍ਹ ਰਿਹਾ ਉਹ ਜਿਹੜਾ ਪੋਸਟ ਲਿਖਣ ਵਾਲਾ, ਆਹ ਗੱਲ ਨਾਲ ਨਹੀਂ ਪੜ੍ਹ ਰਿਹਾ। ਪਰ ਗੁਰਬਾਣੀ ਨੂੰ ਜਿੰਨਾ ਵਿਚਾਰੀਏ ਸਵਾਲ ਆਉਂਦਾ ਹੈ। ਗੁਰੂ ਕਹਿੰਦਾ ਹੈ ਨਾਮਦੇਵ ਦਾ ਜਵਾਬ ਸੁਣ, ਉੱਥੇ ਵੀ ਉਹ ਕਹਿੰਦਾ ਤੇਰੇ ਰਾਮ ਦੀ ਸ਼ਕਤੀ ਦੇਖਣਾ ਚਾਹੁੰਦਾ, ਦੇਖੋ ਰਾਮ ਤੁਹਾਰੇ ਕੰਮ ਆ, ਮੈਂ ਤੇਰੇ ਰਾਮ ਦੇ ਕੰਮ ਦੇਖਣਾ ਚਾਹੁੰਦਾ। ਅਤੇ ਇੱਥੇ ਵੀ ਆਪਣੀ ਰਸਤਿਆਂ ਤੋਂ ਜਵਾਬ ਵਿੱਚ ਵੀ ਨਾਮਦੇਵ ਆਖਦਾ ਹੈ ਬਾਦਸ਼ਾਹ ਐਸੀ ਕਿਉਂ ਹੋਏ, ਬਿਸਮਿਲ ਕੀ ਆ ਨਾ ਜੀਵੈ ਕੋਏ, ਕੋਈ ਮਾਰਿਆ ਹੋਇਆ ਜ਼ਿੰਦਾ ਕਿਵੇਂ ਹੋਵੇ, ਹਾਂ ਹਮਰਾ ਕੀ ਆ ਕਛੂ ਨਾ ਹੋਏ। ਉਹ ਤਾਂ ਕਹਿ ਰਿਹਾ ਮੇਰਾ ਕੀ ਕੀਤਾ ਕੁਝ ਹੁੰਦਾ ਨਹੀਂ, ਤੂੰ ਬਾਹਰ ਬਾਬਰ ਪੋਸਟ ਇਹ ਪਾ ਰਿਹਾ ਨਾਮਦੇਵ ਨੇ ਮਰੀ ਗਊ ਜ਼ਿੰਦਾ ਕਾਈ ਕੀਤੀ ਕਿ ਨਹੀਂ, ਨਾਮਦੇਵ ਕੋਲੋਂ ਪੁੱਛ ਲੈ। ਇਹਦਾ ਜਵਾਬ ਬਾਬਾ ਨਾਮਦੇਵ ਵੀ ਦੇ ਰਹੇ ਬਾਣੀ ਵਿੱਚ, ਕਹਿੰਦਾ ਹਮਰਾ ਕੀ ਆ ਕੁਛ ਉਹਨੂੰ ਹੋਏ, ਮੇਰਾ ਕੀ ਆ ਕੁਛ ਨਹੀਂ ਹੋ ਸਕਦਾ, ਕਰ ਹੈ ਰਾਮ ਹੋਏ ਹੈ ਸੋਏ, ਉਹ ਵੀ ਰਾਮ 'ਤੇ ਸੁੱਟ ਰਿਹਾ। ਅਤੇ ਰਾਮ ਬਾਰੇ ਤਾਂ ਤੈਨੂੰ ਵੀ ਜਾਂ ਤੂੰ ਰਾਮ 'ਤੇ ਭਰੋਸਾ ਛੱਡ ਦੇ। ਗੁਰੂ ਵੀ ਆਪਣੀ ਇਸ ਨੂੰ ਕਹਿੰਦਾ ਰਸਨਾ ਤੂੰ ਇਹ ਗੱਲ ਫਰਮਾ ਰਿਹਾ, ਕਹਿੰਦਾ ਜੇ ਉਹ ਪ੍ਰਭਾਵੇ ਬਿਨ ਸਾਸ 'ਤੇ ਰਾਖੇ, ਉਹ ਮਾਰ ਵੀ ਸਕਦਾ ਜਵਾਲ ਵੀ ਸਕਦਾ, ਤੂੰ ਉਹਦੇ 'ਤੇ ਸਵਾਲ ਕਰ, ਨਾਮਦੇਵ ਦਾ ਨਾਮ ਲੈ ਕੇ ਕਿਉਂ ਸਵਾਲ ਕਰ ਰਹੇ। ਨਾਮਦੇਵ ਤਾਂ ਸਪਸ਼ਟ ਕਹਿ ਰਿਹਾ ਹਮਰਾ ਕੀ ਆ ਕੁਛ ਨਾ ਹੋਏ, ਉਹ ਤਾਂ ਕਹਿ ਰਿਹਾ ਬਾਦਸ਼ਾਹ ਅਸੀਂ ਕਿਉਂ ਹੋਵੇ। ਪਰ ਦੁਖਾਂਤ ਇਹ ਹੈ ਵੀਰ ਜੀ, ਮੈਂ ਜੋ ਚੀਜ਼ ਮਹਿਸੂਸ ਕਰਦਾ ਉਹ ਇਹ ਕਿ ਮਨੁੱਖ ਦੇ ਅੰਦਰ ਹਾਂ ਵੱਧ ਗਈ ਹੈ ਕਿ ਮੈਨੂੰ ਜ਼ਿਆਦਾ ਪਤਾ ਹੈ। ਅਤੇ ਗੁਰੂ ਕਹਿੰਦੇ ਨੇ ਉਸ ਹਾਂ ਨੇ ਵਿਚਾਰਹੀਨ ਕਰ ਦਿੱਤਾ ਹੈ। ਜਦੋਂ ਵਿਚਾਰਹੀਨ ਮਨੁੱਖ ਹੋ ਜਾਏਗਾ ਨਾ ਉਹ ਧਰਮ ਪਛਾਣ ਸਕੇਗਾ, ਨਾ ਧਰਮੀ ਨੂੰ ਪਛਾਣ ਸਕੇਗਾ, ਨਾ ਉਹ ਕਰਮ ਪਛਾਣ ਸਕੇਗਾ ਕਰਮ ਕਿਹੜਾ ਕਰ ਰਿਹਾ, ਨਾ ਉਹ ਉੱਦਮ ਨੂੰ ਪਛਾਣ ਸਕੇਗਾ, ਨਾ ਉੱਦਮ ਤੋਂ ਬਾਅਦ ਕਮਾਉਂਦਿਆਂ ਸੁੱਖ ਪੁੰਚ, ਜਿਸ ਕਮਾਈ ਵਿੱਚ ਸੁੱਖ ਹੈ ਮੈਨੂੰ ਉਹ ਦੇ। ਮੈਂ ਹੈਰਾਨ, ਗੁਰੂ ਨੇ ਬ੍ਰਾਹਮਣ 'ਤੇ ਵੀ ਮੁਖਾਤਬ ਕਰਕੇ ਗੱਲ ਆਖੀ, ਸੁਣ ਪੰਡਿਤ ਕਰਮਾਕਾਰੀ
तू कर्म सिखाना है दुनिया नू, सुन पुंडत कर्मा कारी, जित कर्म सुख उपजे भाई, सो आत्म तत विचारी। ये दस जिस कर्म विच्चों सुख पैदा हो गए, नहीं तो चोर चोरी करके सुख पाउंदा है, आखिर कर्म तो कातल भी करना है, वो भी कुछ कर रहे हैं। भावें जी नूं आपां कहने कत, बल्कि श्री गुरु ग्रंथ साहिब दी बाणी अंदर मैं हैरान हाँ, आ शब्द जिहड़ा आया वो कहंदे ने भगती भी एक कर्म है जिहड़ी हाथ नाल भी कीती जा सकती है जदों सुकर्म बन जाए। बड़ी खूबसूरत गल गुरु ने एक लाइन विच कीती, कहन लगे गुरमुखा कर हर चेतिया, वो हथां नाल चेत भगती करते रहे। अजीब गल है, हथां नाल भी भगती कोई होंदी है, वो भगती है कि हाथ पाँव कर काम सब चीत निरंजन नाल। मनुख जो कर्म करता है वह हथां नाल करता है, इसलिए कर्म करदिया जेड़ा जे सच्चाई वरतेगा, बुरा कर्म नहीं करेगा, तो वह कर्म कर ही अपने आप विच भगती बन जाएगा। तो इन्हू वक्री माला फड़ के बैठ के सिमरन करन दी लोड़ नहीं पैनी, आ कर्म करके भी भगती हो सकती है। गुरमुखा कर हर चेतिया, वो कर दे राही हथां दे राही भी चेतना कर दे। इसलिए इस बाबा कबीर जी दे श्लोक विच दूजा पहलू अगले पासे ए आ गया कि भलिया नहीं तो कर बैराग, जे तू कर्म नहीं कर सकता, जे तू निकम्मा है तो फिर वैरागी हो, पर एक ख्याल रखी वैरागी हो के अन्न ना खाया साध गवाया हो जाएगा, बस्तर ना पैर, वो सुख पुंच वाली गल नहीं रहनी, वो तो कमाऊंदियां सुख पुंच ही है। एक गल समझाई है गुरु बख्शिश के, आप अगली बार जिहड़ा बाबा कबीर जी दे उस सलीक दा तीजा हिस्सा है वो भी विचारांगे। समा हो गया, अपनी रसना तो बाबा कबीर जी दे इस गल नूं स्पष्ट करदिआं सतगुरु ने बाणी विच आख दिता, कहन लगे गुरमुख हसे गुरमुख रोए, गुरमुख हसे गुरमुख रोवे, जो गुरमुख करे करना, जो कुछ भी करना है, क्योंकि वो विचार अधीन कर रहा है। गुरमुख होवे सो करे विचार, क्योंकि जेड़ा काम तू विचार अधीन करेगा, भावें गुरु दे दर्शन करें तद भी विचार कर, गुरु दा दर्शन है गुरु शब्द दी विचार। सतगुरु आख रहे ने कहंदे ने गुरमुख हसे गुरमुख रोवे, जो गुरमुख करे साई भगत होवे, जो गुरमुख करे साई भगत होवे, क्यों गुरमुख होवे सो करे विचार, गुरमुख होवे सो करे के
ਗੁਰਬਾਣੀ ਦੇ ਸਿਧਾਂਤ ਮੁਤਾਬਕ ਸਿੱਖ ਨੂੰ ਵਿਚਾਰ ਨਾਲ ਜੋੜਿਆ ਹੈ। ਜੀਵਨ ਦਾ ਹਰ ਕਦਮ ਵਿਚਾਰ ਅਧੀਨ ਕਰਦੇ। ਜੇ ਤੂੰ ਵਿਚਾਰ ਕੇ ਚੰਗੇ ਮੰਦੇ ਦੀ, ਗਿਆਨ ਅਗਿਆਨਤਾ ਦੀ, ਅੰਧੇਰੇ ਚਾਨਣ ਦੀ, ਚੰਗਿਆਈਆਂ ਬੁਰਿਆਈਆਂ ਦੀ, ਵਿਚਾਰ ਨਾਲ ਕਰਮ ਸ਼ੁਰੂ ਕਰੇਗਾ, ਬਸ ਉਹ ਹੀ ਧਰਮ ਬਣ ਜਾਏਗਾ। ਫਿਰ ਮੰਦੇ ਪੈਰ ਨਾ ਰੱਖੇ ਹੁਣ, ਸਤਿਗੁਰੂ ਨੇ ਬਾਣੀ ਵਿੱਚ ਆਖ ਦਿੱਤਾ, ਓਨੀ ਮੰਦੇ ਪੈਰ ਨਾ ਰੱਖੇ ਹੁਣ, ਕਰ ਸੁਕਿਰਤ ਧਰਮ ਕਮਾਇਆ। ਫਿਰ ਉਹਦੀ ਹਰ ਕਰਮ ਜਿਹੜਾ ਸੁਕਿਰਤ ਬਣ ਜਾਏਗਾ, ਅਤੇ ਉਹ ਸੁਕਿਰਤ ਜਿਹੜੀ ਹੈ ਉਹ ਧਰਮ ਬਣ ਜਾਏਗੀ। ਓਨੀ ਮੰਦੇ ਪੌੜੀ ਸੇਵ ਕੀਤੀ ਸੰਤੋਖੀ, ਜਿੰਨੀ ਸੱਚੋ ਸੱਚ 'ਤੇ ਆਇਆ ਓਨੀ ਮੰਦੇ ਪੈਰ ਨਾ ਰੱਖੀ ਹੁਣ, ਕਰ ਸੁਕਿਰਤ ਧਰਮ ਕਮਾਇਆ। ਉਹ ਸੁਕਿਰਤ ਵਿਚਾਰ ਅਧੀਨ ਪੈਦਾ ਹੋਏਗੀ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।